ਕਦੋਂ ਤੁਹਾਨੂੰ ਲੱਗਿਆ, ਕਦੋਂ ਇਸ ਚੀਜ਼ ਦੀ ਤੁਸੀਂ ਜਿਹੜੀ ਪਹਿਚਾਣ ਕੀਤੀ ਯੈਸ ਆਈ ਕੈਨ ਡੂ, ਕਿ ਮੈਂ ਵੀ ਉਹ ਕਾਬਲੀਅਤ ਰੱਖਦੀ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੈਂ ਵੀ ਜੱਜ ਬਣ ਸਕਦੀ ਹਾਂ? ਮੈਨੂੰ ਮੇਰੇ ਪਾਪਾ ਨੇ ਮੋਟੀਵੇਟ ਕੀਤਾ ਇਸ ਚੀਜ਼ ਲਈ ਕਿ ਤੈਨੂੰ ਜੁਡੀਸ਼ਰੀ ਲਈ ਜਾਣਾ ਚਾਹੀਦਾ ਹੈ। ਇਹਨੂੰ 2:30 ਵਜੇ ਤੱਕ 3 ਵਜੇ ਤੱਕ ਪੜ੍ਹੀ ਜਾਂਦੀ ਸੀ ਜੀ। 3:30 ਅਸੀਂ, ਹਾਂਜੀ ਅਸੀਂ ਇਹਨੂੰ ਕਹਿਣਾ ਵੀ ਤੂੰ ਸੌ ਜਾ ਫਿਰ ਪੜ੍ਹ ਲਈ, ਪਰ ਇਹਨੇ ਆਪਣੀ ਮਰਜ਼ੀ ਨਾਲ ਸੌਣਾ ਜੀ। बच्चे ने बहुत अच्छा काम किया है और सानू साड़ा सिर जड़ा बहुत उच्चा किया और बहुत मेहनत की है। बेटी नू तो सारा परिवार ही हलाशेरी देंदे जी। सी कहिंदे बेहद जरूरी करनी खुद की पहचान, तद ही मिलती नवी दिशा नवी उड़ान। सत श्री अकाल जी, तुसी देख रहे हो चढ़दी कला टाइम टीवी चैनल ते मैं आ तुहाडे नाल हरदीप कौर। पूरे पंजाब भर की जेकर गल करिए तां जुडिशरी दे जदों रिजल्ट्स आते ने तां बेटियां बाजी मार लैंदियां ने। एक ऐसी बेटी जिसने अपने आप की पहचान की कि हाँ मेरे अंदर बहुत शक्ति है ते मैं बहुत कुछ कर सकती हाँ, तो उस शक्ति नू पहचान के अपने उस हुनर नू पहचान के ना सिर्फ उसने अपना जिहड़ा हैगा नाम रोशन किया, अपने परिवार का नाम रोशन किया, सगों पिंड ईसापुर अते नाल दी नाल पूरे पंजाब भर का नाम रोशन किया। जी हाँ, मेरे नाल इस समय हाजिर ने तजिंदर कौर, वह बेटी जिसने लगातार पढ़ाई करके नवें जज बने ने। सो नवे जज बनिया नूं असीं अपने चैनल चढ़दी कला टाइम टीवी चैनल ते जी आए आखदे हां। बहुत बहुत मुबारक जी। थैंक यू सो मच जी, सत श्री अकाल जी। तजिंदर, कदों तुहानूं लग्गिया, कदों इस चीज़ की तुसीं जिहड़ी पहचान की यस आई कैन डू, कि मैं भी वह काबिलियत रखनी हाँ कि आने वाले समय के जिहड़ा हैगा मैं भी जज बन सकती हाँ? ड्यूरिंग माई लॉ जदों मैं ग्रेजुएशन कर रही सीगी उदों मैनू मेरे पापा ने मोटिवेट किया इस चीज़ लई कि तैनू जुडिशरी लई जाना चाहिए। तो फिर जदों मेरी लॉ कंप्लीट हुई उस तो बाद मैं कोचिंग ज्वाइन कर ली सीगी जुडिशरी दी। ते किन्ने घंटे जिहड़ा लगातार तुहानू पढ़ाई करनी पई हैगी कि लगातार? ते सब तो वड्डी गल हुंदी है कि परिवार का जो है माहौल वह बेहद लाजमी हुंदा जदों कोई भी बच्चा जिहड़ा है कोई वड्डा मुकाम हासिल करता है। तो तुहाडे परिवार का जिहड़ा किन्ना योगदान रहा, किन्ने घंटे तुसीं पढ़ाई कीती? मेरा क्रेडिट मेरी फैमिली नू जांदा है, मेरे टीचर्स नू जांदा है। ते जिन्ना टाइम पढ़ाई दी गल है ओ मेरी क्लासेस हुंदियां सीगियां सवेर तो लेके शाम तक, सवेरे मॉर्निंग तो लेके इवनिंग तक, फिर उस तो बाद विच ब्रेक टाइम तो बाद करे आके रिवीजन करनी, फिर तो क्लासेस एंड ऑल आई सब चलता रहा सीगा 1.5 साल तक लास्ट। ते पापा ने जिस दिन तुहानू कहा कि हाँ तुसी लॉ दी जिहड़ी है स्टडी कर रहे होंगे ते इस दे नाल जिहड़ी तुहानू जुडिशरी वल जाना चाहिए है, उस समय मन दे विच की धारणा करदी सी यस के हाँ इस एग्जाम वल नू अगे वधांगी? आई वॉज नॉट श्योर कि मेरा फस्ट अटैम्प्ट च होएगा कि नहीं, बट पापा ने कहा सीगा जिस दिन मेरी जुडिशरी दी कोचिंग लई एडमिशन करवाई सीगी कि तू अपनी पूरी मेहनत करी, जे हो गया तो ठीक है, नहीं तो होर भी बहुत जॉब्स ने। अच्छा अच्छा, ये दसो सहेलियाँ किन्नियां ने? मेरिया हैगियां जी फ्रेंड्स हैगियां ने 3-4 बेस्ट फ्रेंड्स ने जिन्होंने मैनू बहुत मोटिवेट किया, मेरी हेल्प की है पढ़ाई चो, मेरे नाल लॉ फील्ड दी ने। आम तौर पर यह होंगे ना भी जो फ्रेंड सर्कल हों उदो कहते हैं कि थोड़ा जहा चलो चिल मार लिए, मौज मस्ती कर लिए, तो गप्पा शप्पा जड़िया ने कुड़िया जो कहते हैं कुड़ियाँ तो चिड़िया जड़िया ने इकट्ठिया बैठ दिया ने, तो उदो इदा का माहौल जो बन जाता है। तुम इन्ना टाइम की कदम स्पेंड करते? हाँ जी, मैं करती होंगी सी अकैडमी जो सानू ब्रेक मिलती होंगी सी उदो असी सारिया फ्रेंड्स इकट्ठिया ही होंगे सी। ਅਤੇ ਨਾਲ ਤੁਹਾਡੇ ਮਾਤਾ ਜੀ ਨੇ ਤੁਹਾਨੂੰ ਵੀ ਜੀ ਇਹ ਬਹੁਤ ਬਹੁਤ ਮੁਬਾਰਕਾਂ। ਅਤੇ ਇੱਕ ਵੱਡਾ ਜਿਹੜਾ ਸਵਾਲ ਮੇਰਾ ਕਿ ਜਦੋਂ ਬੇਟੀ ਨੂੰ ਸਟੱਡੀ ਕਰਦੇ ਹੋਏ ਦੇਖਦੇ ਸੀਗੇ ਕਿਸ ਤਰੀਕੇ ਨਾਲ ਉਹਨਾਂ ਨੂੰ ਮੋਟੀਵੇਟ ਕਰਦੇ ਸੀ ਤੁਸੀਂ? ਉਹਨਾਂ ਨੂੰ ਕਹਿੰਦੇ ਸੀ ਵੀ ਪੜ੍ਹੋ ਕੁਛ ਬਣ ਕੇ ਦਿਖਾਓ। ਘਰ ਦਾ ਕੰਮ ਕਰਦੀ ਹੈ ਕੁੜੀਆਂ? ਹਾਂਜੀ ਕਰ ਲੈਂਦੀ ਹੈ ਜੀ, ਸਾਰਾ ਕਰ ਲੈਂਦੀ। ਤਾਂ ਨਵੇਂ ਜੱਜ ਬਣੇ ਨੂੰ ਜੱਜ ਸਾਹਿਬ ਇਹ ਦੱਸੋ ਕਿ ਰੋਟੀ ਪਕਾਉਣੀ ਆਉਂਦੀ ਹੈ? ਹਾਂਜੀ ਆਉਂਦੀ ਹੈ ਜੀ, ਦੱਸ ਆਉਂਦੀ ਹੈ ਜੀ, ਮੱਕੀ ਦੀ ਰੋਟੀ ਬਣਾ ਲੈਂਦੀ ਹੈ, ਘਰ ਸਾਰਾ ਕੁਕਿੰਗ ਦਾ ਕੰਮ ਕਰ ਲੈਂਦੀ ਹੈ ਜੀ। ਜੀ ਪੜ੍ਹਦੀ ਵੀ ਸੀ, ਕੁਕਿੰਗ ਦਾ ਕੰਮ ਵੀ ਕਰ ਲੈਂਦੀ ਸੀਗੀ। ਕਹਿੰਦੇ ਨੇ ਕਿ ਮਾਂ ਪਾ ਦਾ ਵੀ ਖਿਆਲ ਰੱਖਦੀ ਸੀਗੀ। ਅੱਛਾ, ਹਾਂਜੀ ਅਸੀਂ ਦੇਖਦੇ ਰਹਿੰਦੇ ਸੀ ਵੀ ਤੂੰ ਰੈਸਟ ਕਰ ਲਾ, ਸਾਰਾ ਦਿਨ ਪੜ੍ਹੀ ਜਾਂਦੀ ਹੈ, ਰਾਤ ਨੂੰ ਵੀ ਪੜ੍ਹੀ ਜਾਂਦੀ ਹੈ, ਅਤੇ ਨਾਲ ਦੀ ਨਾਲ ਘਰ ਵੀ ਸੰਭਾਲਣਾ ਕਰਦੀ ਸੀ। ਹਾਂਜੀ ਸਾਰਾ ਕੁਛ ਕਰਦੀ ਸੀ, ਰਾਤ ਨੂੰ 2:30 ਵਜੇ ਤੱਕ 3 ਵਜੇ ਤੱਕ ਪੜ੍ਹੀ ਜਾਂਦੀ ਸੀ ਜੀ। ਅਸੀਂ ਹਾਂਜੀ ਅਸੀਂ ਇਹਨੂੰ ਕਹਿਣਾ ਵੀ ਤੂੰ ਸੌ ਜਾ ਫਿਰ ਪੜ੍ਹ ਲਈ, ਪਰ ਇਹਨੇ ਆਪਣੀ ਮਰਜ਼ੀ ਨਾਲ ਸੌਣਾ ਜੀ। ਫਿਰ ਅਸੀਂ ਠਾਲ ਦੇਣੀ ਸੀ ਇਹਨੂੰ ਵੀ ਤੂੰ ਰੈਸਟ ਕਰਨ ਦੀ, ਆਪਣੀ ਮਰਜ਼ੀ ਨਾਲ ਸੌਣਾ, ਆਪਣੀ ਮਰਜ਼ੀ ਨਾਲ ਪੜ੍ਹਨਾ। ਤੇ ਤੇਜਿੰਦਰ ਸਹੇਲੀਆਂ ਦੇ ਨਾਲ ਜਿਹੜਾ ਹੈਗਾ ਮੌਜ ਮਸਤੀ ਵੀ ਕਰਦੇ ਸੀ, ਪੇਰੈਂਟਸ ਦਾ ਖਿਆਲ ਵੀ ਰੱਖਦੇ ਸੀ, ਘਰ ਦੇ ਕੰਮਾਂ ਦੇ ਵਿੱਚ ਵੀ ਜਿਹੜਾ ਹੈਗਾ ਹੱਥ ਵਟਾਉਂਦੇ ਸੀ, ਇਹਨਾਂ ਸਾਰੇ ਸਮੇਂ ਨੂੰ ਮੈਨੇਜਮੈਂਟ ਕਿਵੇਂ ਕਰਦੇ ਸੀ?
पहला मेरी जदों कोचिंग चल रही थी 1.5 साल उस टाइम तो मैं घर का कम ज़्यादा नहीं करती होंगी सी बिकॉज मेरी क्लासेस होंगी सी बट फिर लास्ट 6 मंथ्स तो जो मतलब कि मैं घर होंगी सी उदो मैं मम्मा की हेल्प कर दी होंगी सी घर के कम च घर ज्यादा नजदीक किस दे पापा दे नाल बॉन्डिंग ज्यादा है मम्मा दे नाल बॉन्डिंग ज्यादा है ताया जी हुनी नाल बैठे ने चाचा जी बैठे ने की दे नाल सब तो ज्यादा है मम्मा पापा दोनों नाल है बड़े पापा हुनां नाल भी है अच्छा हां जी क्योंकि सब मतलब मेरी पूरी जर्नी च बड़े पापा हुनां ने हमेशा मैनू फोन करके कहना विच इंटरव्यू लई ए टॉपिक्स प्रिपेयर कर ली एवें पढ़ ली ओवें पढ़ ली ते पापा ने भी हमेशा मैनू मोटिवेट करना इस चीज लई जी रिटायर हो चुके ने साबका DDPO ने ते नाल ही ASI इकबाल जी मेरे नाल ने इकबाल जी तो पहला जिहड़ा सब तो सवाल आ गया कि जिहड़ियां धीआं हुंदियां ने एज कंपेयर टू कहिंदे ने फादर दे जिहड़ा हैगा बहुत नजदीक हुंदियां ने ज्यादा लाड लैंदियां ने ते लाड लड़ाउण दे दौरान मोटीवेट किस तरीके करदे सी तुसीं ਤਾਂ ਸੁਭਾਵਿਕ ਹੈ ਕੁਝ ਅਜਿਹੇ ਪਲ ਹੁੰਦੇ ਨੇ ਕਿ ਜਿਹੜੇ ਕਿ ਪੇਰੈਂਟਸ ਦੇ ਲਈ ਮਾਂ ਬਾਪ ਦੇ ਲਈ ਅਜਿਹੇ ਪਲ ਸ਼ਾਇਦ ਹੀ ਕਿਸੇ ਵੀ ਪੇਰੈਂਟਸ ਦੇ ਲਈ ਕੋਈ ਹੋਰ ਕੋਈ ਵੱਡਾ ਪਲ ਹੋਏਗਾ ਪਰ ਸਭ ਤੋਂ ਵੱਡੇ ਪਲ ਇਹੀ ਰਹਿੰਦੇ ਨੇ ਕਿ ਜਦੋਂ ਉਹ ਬੱਚਿਆਂ ਨੂੰ ਜਿਸ ਸਥਾਨ 'ਤੇ ਬੈਠਾ ਹੋਇਆ ਦੇਖਣਾ ਚਾਹੁੰਦੇ ਨੇ ਉਹਨਾਂ ਨੂੰ ਉਸ ਸਥਾਨ 'ਤੇ ਬੱਚੇ ਉਹ ਪ੍ਰਾਪਤੀ ਕਰ ਲੈਂਦੇ ਨੇ ਇਸ ਤੋਂ ਵੱਡਾ ਇਨਾਮ ਸ਼ਾਇਦ ਹੀ ਮਾਪਿਆਂ ਦੇ ਲਈ ਕੋਈ ਹੋਵੇ ਅਤੇ ਅਜਿਹਾ ਮਾਣ ਇੱਕ ਬੇਟੀ ਨੇ ਆਪਣੀ ਬਾਪ ਦੀ ਝੋਲੀ ਦੇ ਵਿੱਚ ਪਾਇਆ ਆਏਗਾ ਥੋੜ੍ਹਾ ਜਿਹਾ ਭਾਵੁਕ ਹੋ ਗਏ ਨੇ ਪਰਿਵਾਰਕ ਮੈਂਬਰ ਅਤੇ ਹੋਣਾ ਬਣਦਾ ਵੀ ਹੈ ਇਕਬਾਲ ਜੀ ਖੁਸ਼ੀ ਦੇ ਪਲ ਨੇ ਸਭ ਤੋਂ ਵੱਧ ਵੀਰ ਜੀ ਮੈਂ ਗਾਈਡ ਕੀਤਾ ਜੀ ਇਹਦੇ ਮਿਹਨਤ ਕੀਤੀ ਓਕੇ ਥੈਂਕ ਯੂ ਜੀ ਇਹਨਾਂ ਦੇ ਤਾਇਆ ਜੀ ਹੁਣੇ ਵੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ ਇਕਬਾਲ ਜੀ ਮੇਰੇ ਨਾਲ ਤੋਂ ਬਾਅਦ ਉਸ ਤੋਂ ਬਾਅਦ ਉਹਨਾਂ ਦੇ ਤਾਇਆ ਜੀ ਨਾਲ ਹਾਜ਼ਰ ਨੇ ਦੋਨੋਂ ਹੀ ਪਰਿਵਾਰਕ ਮੈਂਬਰ ਨੇ ਜਿਹੜੇ ਰਿਟਾਇਰ ਹੋ ਚੁੱਕੇ ਨੇ ਬਤੌਰ DDPO ਗੱਲਬਾਤ ਕਰਾਂਗੇ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਜੀ ਤੁਹਾਡਾ ਜੀ ਮੈਂ ਕੁਲਦੀਪ ਸਿੰਘ ਇਸਾਪੁਰੀ ਜੀ ਅਤੇ ਮੈਂ ਫਤਿਹਗੜ੍ਹ ਸਾਹਿਬ ਤੋਂ ਰਿਟਾਇਰ ਹੋਇਆ ਜੀ ਅਤੇ ਪਿੰਡ 'ਚ ਹੀ ਰਹੇ ਆ ਪਿੰਡ 'ਚ ਹੀ ਪੜ੍ਹੇ ਹਾਂ ਜੀ ਅਤੇ ਮੇਰੇ ਨਾਲ ਸਰ ਕੁਲਵੰਤ ਸਿੰਘ ਹੈ ਇਹ ਵੀ DDPO ਮੋਹਾਲੀ ਤੋਂ ਰਿਟਾਇਰ ਹੋਏ ਆ ਬੱਚੇ ਨੇ ਬਹੁਤ ਅੱਛਾ ਕੰਮ ਕੀਤਾ ਔਰ ਸਾਨੂੰ ਸਾਡਾ ਸਿਰ ਜਿਹੜਾ ਬਹੁਤ ਉੱਚਾ ਕੀਤਾ ਔਰ ਬਹੁਤ ਮਿਹਨਤ ਕੀਤੀ ਹੈ ਇਹ ਸਾਰਾ ਹੀ ਜਿਹੜਾ ਰਿਵਾਰਡ ਹੈ ਬੱਚੇ ਦਾ ਗਾਈਡ ਤਾਂ ਕੋਈ ਵੀ ਕਰ ਸਕਦਾ ਪਰ ਗਾਈਡੈਂਸ ਨੂੰ ਕੋਈ ਮੰਨੇ ਤਾਂ ਬਹੁਤ ਵੱਡੀ ਗੱਲ ਹੁੰਦੀ ਹੈ ਬੱਚੇ ਨੇ ਬਹੁਤ ਵੱਡੀ ਪ੍ਰਾਪਤੀ ਕੀਤੀ ਹੈ ਅਸੀਂ ਬਹੁਤ ਖੁਸ਼ ਹਾਂ ਜੀ ਜੀ ਸਰ ਜਿਸ ਤਰੀਕੇ ਨਾਲ ਦੇਖੀਏ ਤੁਹਾਡਾ ਪਰਿਵਾਰਕ ਮਾਹੌਲ ਜਿਹੜਾ ਇਸ ਤਰੀਕੇ ਦਾ ਹੈ ਕਿ ਬਹੁਤ ਸਾਰੇ ਜਿਹੜੇ ਆਫਿਸਰਸ ਜਿਹੜੇ ਨੇ ਇਸ ਪਰਿਵਾਰ ਤੋਂ ਨਿਕਲੇ ਨੇ ਤੁਹਾਡੀ ਆਪਣੀ ਬੇਟੀ ਵੀ ਜਿਸ ਤਰੀਕੇ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਉਹ ਵੀ ਇਸ ਸਮੇਂ ਜਿਹੜੇ ਨੇ ਕੰਮ ਕਰ ਰਹੇ ਨੇ ਫਤਿਹਗੜ੍ਹ ਸਾਹਿਬ ਦੇ ਵਿੱਚ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸੋ ਕਿ ਪੂਰਾ ਪਰਿਵਾਰ ਜਦੋਂ ਸਾਂਝਾ ਘਰ ਦਾ ਮਾਹੌਲ ਹੁੰਦਾ ਹੈਗਾ ਉਦੋਂ ਬੱਚਿਆਂ ਦੇ ਲਈ ਕਈ ਵਾਰੀ ਤਾਂ ਕਹਿੰਦੇ ਨੇ ਕਿ ਅੱਜ ਦੇ ਸਮੇਂ ਦੀ ਆਪਾਂ ਗੱਲ ਕਰੀਏ ਤਾਂ ਸਾਂਝੇ ਜਿਹੜੇ ਨੇ ਪਰਿਵਾਰ ਟੁੱਟ ਗਏ ਨੇ ਪਰ ਅੱਜ ਵੀ ਸਾਂਝੇ ਪਰਿਵਾਰ ਦੇ ਵਿੱਚ ਇੰਨਾ ਪਿਆਰ ਹੈ ਅਸੀਂ ਚਾਰ ਭਰਾ ਹਾਂ ਜੀ ਚਾਰੇ ਭਰਾ ਅਸੀਂ ਇਕੱਠੇ ਰਹਿੰਦੇ ਹਾਂ ਅਤੇ ਮੇਰੇ ਬੇਟੀ ਉਹ DDPO ਹੈਗੇ ਆ ਕੱਲ ਫਤਿਹਗੜ੍ਹ ਉਹਨਾਂ ਦੀ ਪੋਸਟਿੰਗ ਹੈ ਬੇਟਾ ਉਸ ਤੋਂ ਛੋਟਾ ਉਹ ਡਾਕਟਰ PCMS ਰਾਜਪੁਰੇ ਹੈ ਬੇਟਾ ਇਹਨਾਂ ਦਾ ਜਿਹੜਾ ਮੇਰਾ ਭਤੀਜਾ ਆ ਉਹ PCMS ਹੀ ਇੱਥੋਂ ਛੱਡ ਕੇ ਅੱਜ ਕੱਲ੍ਹ ਜਰਮਨ 'ਚ DM ਕਰ ਰਿਹਾ ਇਸੇ ਤਰ੍ਹਾਂ ਹੀ ਸਾਰੇ ਬੱਚੇ ਮੇਰੇ ਜਿਹੜੇ ਸਾਨਿਲ ਹੈ ਉਹ PCS ਹੈਗੇ ਆ ਉਹਨਾਂ ਦੀ ਪੋਸਟਿੰਗ ਜਲਦੀ ਕਿਤੇ ਨੇੜੇ ਹੋਣ ਵਾਲੀ ਹੈ ਅਤੇ ਇਸ ਤਰ੍ਹਾਂ ਸਾਰੀ ਫੈਮਿਲੀ ਹੈ ਅਸੀਂ ਬਹੁਤ ਖੁਸ਼ ਹਾਂ ਬੱਚਿਆਂ ਤੋਂ ਜਿਨ੍ਹਾਂ ਨੇ ਮਿਹਨਤ ਕਰਕੇ ਅਫਸਰ ਡਾਕਟਰ ਬਣੇ ਆ ਜੀ ਸੋ ਕੁਲਵੰਤ ਜੀ ਵੀ ਬੇਟੀ ਦੇ ਤਾਇਆ ਜੀ ਜਿਹੜੇ ਸਾਡੇ ਨਾਲ ਹਾਜ਼ਰ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੁਲਵੰਤ ਜੀ ਜਦੋਂ ਵੀ ਬੇਟੀ ਦੇ ਨਾਲ ਸੰਪਰਕ ਦੇ ਵਿੱਚ ਆਉਂਦੇ ਸੀ ਕਈ ਵਾਰੀ ਕਿਉਂਕਿ ਉਹ ਰੁਝੇਵੇਂ ਜ਼ਿਆਦਾ ਰਹਿੰਦੇ ਨੇ ਤੁਸੀਂ ਵੀ ਜਿਹੜਾ ਹੈਗਾ ਆਪਣਾ ਡਿਊਟੀ ਕਰਦੇ ਹੁੰਦੇ ਸੀਗੇ ਅਤੇ ਉਸ ਤੋਂ ਬਾਅਦ ਰਿਟਾਇਰਮੈਂਟ ਹੋਣ ਤੋਂ ਬਾਅਦ ਹੋਰ ਵੀ ਜਿਹੜੇ ਨੇ ਪਰਿਵਾਰਕ ਮਾਹੌਲ ਦੇ ਚੱਲਦਿਆਂ ਹੋਏ ਬਹੁਤ ਸਾਰੇ ਹੋਰ ਰੁਝੇਵੇਂ ਰਹਿੰਦੇ ਨੇ ਅਤੇ ਕਿਸ ਤਰੀਕੇ ਦੀ ਗੱਲਬਾਤ ਹਮੇਸ਼ਾ ਤਜਿੰਦਰ ਦੇ ਨਾਲ ਤੁਹਾਡੀ ਹੁੰਦੀ ਸੀ ਸਤਿ ਸ਼੍ਰੀ ਅਕਾਲ ਜੀ ਮੈਂ ਮੋਹਾਲੀ ਤੋਂ DDPO ਰਿਟਾਇਰ ਹੋਇਆ ਜੀ ਅਤੇ ਬੇਟੀ ਨੂੰ ਤਾਂ ਸਾਰਾ ਪਰਿਵਾਰ ਹੀ ਹਲਾਸ਼ੇਰੀ ਦਿੰਦੇ ਸੀ ਅਸੀਂ ਜਦੋਂ ਵੀ ਗੱਲ ਕਰਦੇ ਸੀਗੇ ਜਦੋਂ ਵੀ ਘਰ ਜਾਣਾ ਅਤੇ ਉਦੋਂ ਇਹੀ ਗੱਲ ਹੁੰਦੀ ਸੀ ਬੇਟੇ ਸਟੱਡੀ ਦਾ ਕੀ ਹਾਲ ਆ ਮੋਰਓਵਰ ਜਦੋਂ ਇਹਦਾ ਪੇਪਰ ਹੁੰਦਾ ਸੀ ਹੋਰ ਜਗ੍ਹਾ ਵੀ ਅਸੀਂ ਗਏ ਨਾਲ ਇਕੱਠੇ ਗਏ ਹਾਂ ਦਿੱਲੀ ਵੀ ਗਏ ਹਾਂ ਜੀ ਰਾਜਸਥਾਨ ਦਾ ਵੀ ਹੋਇਆ ਹਿਮਾਚਲ ਦਾ ਵੀ ਪੇਪਰ ਹੋਇਆ ਬਟ ਰਿਵਿਊ ਜ਼ਰੂਰ ਕਰਦਾ ਸੀ ਮੈਂ ਸਪੈਸੀਫਿਕਲੀ ਕਿ ਆਮ ਡੂਇੰਗ ਨੋ ਐਜ ਪ੍ਰੈਕਟਿਸ ਐਜ ਐਡਵੋਕੇਟ ਮੈਂ ਹੁਣ ਆਫਟਰ ਰਿਟਾਇਰਮੈਂਟ ਮੈਂ ਆਪਣੇ ਪ੍ਰੈਕਟਿਸ ਕਰਦਾ ਜੀ ਤਾਂ ਬੇਟੀ ਨਾਲ ਜ਼ਰੂਰ ਡਿਸਕਸ ਕਰਦੇ ਸੀਗੇ ਔਰ ਮੈਨੂੰ ਇਹ ਬੜਾ ਖੁਸ਼ੀ ਹੁੰਦੀ ਸੀ ਜਦੋਂ ਇਹ ਫ੍ਰੀ ਹੋਇਆ ਨਾ ਜੀ ਬੇਟੀ ਦਾ
मैं रिव्यू किया था, मैं उदो कंग्रेचुलेशन कहता जो प्री क्लीयर होया जी, उस तो पहला ही अच्छा कि बेटी प्री तो क्लीयर हो गया था, हम मेन की तैयारी करते जी। अच्छा मेन का थोड़ा नहीं अंदाजा लग सकता, बट अंदरों असी अकाल पुरख वालों चाहते थे भी हो जाएगा काम, वो कृपा हो गई जी। इंटरव्यू तो जो इंटरव्यू तो वापस आए असी सारे उत्थे सी जी, इंटरव्यू तक सारे कट्ठे गए, सारा परिवार गया है, उदो फिर दसिया बेटी ने कि इंटरव्यू बहुत अच्छी हुई है जी, तो फिर श्योर हो गया जी। और चलो एक गल होर भी है जी, पिंड का ना उच्चा, परिवार का ना उच्चा, पंजाब का ना उच्चा होया जी, जी। तो असं ये भी है भी बच्चे सारे मेहनती हैं जी, अभी तो चलो अकाल पुरख में यही बेनती करते भी जोड़े बच्चे इन्होंने नाल रह गए वो अगले बारी आ जाए, होर अच्छे आ जाए, होर अच्छे आ जाए। तो म बच्चे सारे मेहनती सारे इंटैलीजेंट होंगे, अकाल पुरख की कृपा भी नाल जरूरी है जी। ਤੇ ਕੁਲਵੰਤ ਜੀ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਕਿ ਬੇਟੀ ਦੇ ਨਾਲ ਲਗਾਤਾਰ ਜਿਹੜੀ ਹੈ ਤੁਹਾਡੀ ਡਿਸਕਸ਼ਨ ਹੁੰਦੀ ਰਹਿੰਦੀ ਸੀ, ਕਦੇ ਦੱਸਿਆ ਸੀ ਬੇਟੀ ਨੇ ਕਿ ਮੈਨੂੰ ਆਹ ਜਿਹੜਾ ਸਬਜੈਕਟ ਥੋੜ੍ਹਾ ਜਿਹਾ ਟਫ ਲੱਗਦਾ ਇਹਦੇ ਲਈ ਗਾਈਡ ਕਰੋ ਮੈਨੂੰ, ਜਾਂ ਮੈਨੂੰ ਕਿਸ ਤਰੀਕੇ ਨਾਲ ਇਹਦੇ ਵਿੱਚ ਅੱਗੇ ਹੋਰ ਵਧਾਂ? ਹਾਂ ਨਹੀਂ, ਟਫ ਨਹੀਂ, ਮੈਂ ਤਾਂ ਜਨਰਲੀ ਜਦੋਂ ਵੀ ਗੱਲ ਕਰਨੀ ਜਨਰਲੀ ਸਾਰੇ ਸਬਜੈਕਟ ਬਾਰੇ ਗੱਲ ਕਰਦਾ ਸੀ, ਪੂਰੇ ਰਿਵਿਊ ਕਰ ਲੈਂਦਾ ਸੀ। ਕੋਈ ਕੋਈ ਜਿਹੜਾ ਜਦੋਂ ਮੈਂ ਪ੍ਰੈਕਟਿਸ ਕਰਦਾ ਸੀ ਮੈਨੂੰ ਕੁਛ ਪਤਾ ਲੱਗਦਾ ਸੀ, ਕੋਈ ਔਖਾ ਵੀ ਆਉਣ ਲੱਗਦਾ ਸੀ, ਦੈਨ ਇਮੀਡੀਏਟਲੀ ਚਾਹੇ ਰਾਤ ਦੇ 10 ਵਜਣ 11 ਵਜੇ ਮੈਂ ਕਈ ਵਾਰੀ ਆਪਣਾ ਕੇਸ ਤਿਆਰ ਕਰਦਾ ਹੁੰਦਾ ਜੀ, ਤਾਂ 11-11, 12 ਵਜੇ ਵੀ ਰਿੰਗ ਕਰ ਲੈਣਾ, ਬੇਟੇ ਇਹਦਾ ਮਤਲਬ ਦੱਸੋ। ਕਈ ਵਾਰੀ ਮੈਨੂੰ ਵੀ ਕੋਈ ਮੁਸ਼ਕਲ ਆਉਂਦੀ ਸੀ, ਹਾਂ ਇੰਟੈਲੀਜੈਂਟ ਆ ਸਾਰੇ, ਸਾਰ ਹਰ ਟਾਈਮ ਵਿਦਾਊਟ ਸੀਇੰਗ ਦਾ ਬੁੱਕਸ, ਵਿਦਾਊਟ ਕੰਸਲਟਿੰਗ ਦਾ ਬੇਅਰ ਐਕਟ ਔਰ ਅਦਰ ਐਕਟਸ, ਇਮੀਡੀਏਟਲੀ ਜੋਬ ਦੇ ਦਿੰਦੇ ਸੀ ਬੇਟੇ। ਅਤੇ ਮੈਨੂੰ ਕੋਨਫੀਡੈਂਸ ਸੀ ਕਿ ਜੇ ਬੱਚੀ ਬਿਨਾਂ ਕੁਛ ਦੇਖੇ ਤੋਂ, ਬਿਨਾਂ ਉਸ ਤੋਂ, ਮੈਂ ਪੜ੍ਹ ਕੇ ਕਰ ਰਿਹਾ ਕੁਛ ਗੱਲ ਕਰ ਰਿਹਾ, ਅਤੇ ਬੱਚੀ ਬਿਨਾਂ ਦੇਖਿਓ ਬਿਨਾਂ ਮੈਨੂੰ ਜਵਾਬ ਦੇ ਰਹੀ ਆ, ਮੈਨੂੰ ਹਲ ਫੀਲਿੰਗ ਆ ਰਹੀ। ਹਾਂ ਬੱਚਾ ਕਰੇਗਾ, ਆਵਰ ਫੈਮਿਲੀ ਵਾਸ ਮੋਰ ਕੋਨਫੀਡੈਂਟ ਕਿ ਬੱਚੀ ਨੂੰ ਸਿਲੈਕਟ ਹੋ ਜਾਣਾ ਚਾਹੀਦਾ ਜੀ। ਅਤੇ ਕੁਲਦੀਪ ਜੀ, ਆਪਾਂ ਰੈਂਕ ਦੀ ਗੱਲ ਕਰੀਏ ਤਾਂ ਕਿੰਨਵਾਂ ਰੈਂਕ ਰਿਹਾ ਹੈ ਇਹਨਾਂ ਦਾ? 15ਵਾਂ ਰੈਂਕ ਹੈ ਜੀ। ਜੀ ਅਤੇ ਚਲੋ ਇਸ ਤਰ੍ਹਾਂ ਰੈਂਕ ਦੇ ਵਿੱਚ ਇਹ ਹੁੰਦਾ ਥੋੜ੍ਹਾ ਥੋੜ੍ਹਾ ਅੱਧੇ ਅੱਧੇ ਨੰਬਰ ਦਾ ਫਰਕ ਹੁੰਦਾ ਹੈ, ਬਹੁਤ ਫਸਟ ਇਹਨਾਂ ਦਾ ਅਟੈਂਪਟ ਹੈ ਉਹ 'ਚ ਕਲੀਅਰ ਕਰਨਾ ਇਸ ਬਿਗ ਥਿੰਗ। ਜੀ ਜੀ, ਤਾਂ ਬਿਲਕੁਲ ਵਾਕਈ ਜਿਹੜਾ ਮਾਇਨੇ ਇਹ ਰੱਖਦਾ ਹੈ ਕਿ ਪਰਿਵਾਰਕ ਜਿਹੜਾ ਹੈਗਾ ਮਾਹੌਲ ਜਿਹੜਾ ਹੈਗਾ ਇਸ ਤਰੀਕੇ ਦਾ ਜਿਹੜਾ ਹੈਗਾ ਆਲੇ ਦੁਆਲੇ ਦਾ ਜਦੋਂ ਹੁੰਦਾ ਹੈ ਤੁਹਾਡੇ ਤਾਂ ਅਚੀਵਮੈਂਟ ਜਿਹੜੀ ਹੈਗੀ ਫਿਰ ਹੋ ਜਾਂਦੀ ਹੈ। ਅਤੇ ਸਭ ਤੋਂ ਵੱਡੀ ਗੱਲ ਜਿਸ ਤਰੀਕੇ ਕੁਲਵੰਤ ਜੀ ਨੇ ਕਹੀ ਹੈ ਕਿ ਬੱਚੇ ਹੋਰ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ ਨੇ ਪਰ ਅਕਾਲ ਪੁਰਖ ਵਾਹਿਗੁਰੂ ਵੱਲੋਂ ਵੀ ਇੱਕ ਤਰੀਕੇ ਦੇ ਨਾਲ ਇੱਕ ਬਖਸ਼ਿਸ਼ ਹੁੰਦੀ ਹੈ ਕਿ ਕਿਸ ਦੀ ਝੋਲੀ ਦੇ ਵਿੱਚ ਉਹ ਜਿਹੜਾ ਮਾਣ ਪਾਉਣਾ ਹੈ। ਅਤੇ ਪਿੰਡ ਈਸਾਪੁਰ ਦੀ ਬੇਟੀ ਤਜਿੰਦਰ ਕੌਰ ਦੀ ਝੋਲੀ ਦੇ ਵਿੱਚ ਇਹ ਮਾਣ ਪਿਆ ਹੈ, ਜੱਜ ਬਣ ਕੇ ਪਰਿਵਾਰ ਦੇ ਵਿੱਚ ਪਹੁੰਚੇ ਹੋਏ ਨੇ। ਪਰਿਵਾਰਕ ਮੈਂਬਰਾਂ ਦੇ ਵਿੱਚ ਛੋਟਾ ਭਰਾ ਜੋ ਕਿ +2 ਦੇ ਵਿੱਚ ਪੜ੍ਹਦਾ ਹੈ ਕਿ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤਾਂ ਨਵੇਂ ਬਣੇ ਜੱਜ ਸਾਹਿਬ ਤਜਿੰਦਰ ਕੌਰ ਦੇ ਭਰਾ ਗੁਰਪ੍ਰਤਾਪ ਸਿੰਘ ਜੋ ਕਿ +2 ਦੇ ਵਿੱਚ ਪੜ੍ਹਦੇ ਨੇ ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਗੁਰਪ੍ਰਤਾਪ ਜੀ, ਤੁਹਾਡੀ ਭੈਣ ਦਾ ਐਡਾ ਵੱਡਾ ਜਿਹੜਾ ਨਾਮ ਹੈ, ਤੁਹਾਡੇ ਪਰਿਵਾਰ ਦਾ ਨਾਮ ਰੋਸ਼ਨ ਕੀਤਾ, ਪੂਰੇ ਪੰਜਾਬ ਭਰ ਦਾ ਨਾਮ ਰੋਸ਼ਨ ਕੀਤਾ, ਕੀ ਗਾਈਡੈਂਸ ਮਿਲੀ ਆਪਣੀ ਸਿਸਟਰ ਤੋਂ? ਕੀ ਪੜ੍ਹਨਾ ਚਾਹੀਦਾ ਜੀ? ਵਧੀਆ ਅਫਸਰ ਬਣਨਾ ਜੀ। ਅਤੇ ਤੁਸੀਂ ਵੀ ਅਫਸਰ ਬਣਨਾ, ਕਿੱਧਰ ਜਾਣ ਦੇ ਚਾਹਵਾਂ ਨੂੰ? ਹਾਲੇ ਤਾਂ ਸੋਚਿਆ ਨਹੀਂ, ਪਤਾ ਨਹੀਂ। ਤਾਂ ਕਹਿੰਦੇ ਨੇ ਵਾਕਈ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਅੱਜ ਦੇ ਸਮੇਂ ਦੀ ਗੱਲ ਕਰੀਏ ਤਾਂ ਖਾਸ ਤੌਰ 'ਤੇ ਮੁੰਡਿਆਂ ਦੇ ਨਾਲੋਂ ਅੱਗੇ ਵੱਧ ਕੇ ਹਰ ਖੇਤਰ ਦੇ ਵਿੱਚ ਬਾਜ਼ੀ ਮਾਰ ਰਹੀਆਂ ਨੇ। ਤਜਿੰਦਰ ਕੌਰ ਦੇ ਪੂਰੇ ਪਰਿਵਾਰ ਨੂੰ ਇਸ ਅਚੀਵਮੈਂਟ ਦੇ ਉੱਤੇ ਚੜ੍ਹਦੀ ਕਲਾ ਟਾਈਮ ਟੀ ਵੀ ਚੈਨਲ ਵੱਲੋਂ ਬਹੁਤ ਬਹੁਤ ਵਧਾਈ।